जी डॉक्टर साहब करिए स्टार्ट। हाँ जी, गुड इवनिंग टू ऑल ऑफ यू। गुड इवनिंग डॉक्टर साहब। गुड इवनिंग जी। हाँ जी, एंड वेलकम बैक टू द चैनल द हर्बल अर्थ। आज असि फिर एक बहुत ही इंपॉर्टेंट कंटेंट लैके थोड़े सारे नाल जुड़े हाँ। होप तुसी इस चीज में प्रॉपर जिहड़े नोट्स बनाओगे और आज साडे नाल अपना बहुत ही कीमती वक्त कट के डॉक्टर जगतजीत सिंह विर्क जी MBBS FAMS FCGP PGD GM फगवाड़ा तो साडे नाल हैगे। हमेशा की तरह अपना बहुत ही ज्यादा कीमती वक्त कट के साडे नाल जुड़दे सो दैट साडे जिहड़ी प्रॉब्लम्स आ इनफेक्शन आ या अजकल दे टाइम दीआं जिहड़े वायरस हैगे आ उन्हां तो किवें बचा करिए ते की चीजां हैगीआं जिहड़ियां कि साडी जिहड़े हैल्थ इशूज क्रिएट करदीआं। अज आप फिर तो दोबारा एक क्वेश्चन आंसर सैशन च जुड़े हाँ तो डॉक्टर साहब का बहुत बहुत स्वागत करते हैं। वेलकम डॉक्टर साहब जी। तो डॉक्टर साहब जिवें कि हुण गल करिए अपना जो अज का टॉपिक हैगा या फूड पॉइजनिंग से जो कि बहुत ही नॉर्मल से कह लो कि रेगुलर होने वाला एक इनफेक्शन आ। ते असल दे विच जिहड़ी फूड पॉइजनिंग है डॉक्टर साहब ये की हैगी है ते इस दे किहड़े किहड़े लक्षण आ कि ਇਹਦੇ ਵਿੱਚ ਜੇ ਇਹ ਹੁੰਦੀ ਹੈ ਤਾਂ ਸਾਨੂੰ ਤੁਰੰਤ ਜਿਹੜਾ ਡਾਕਟਰ ਕੋਲ ਵਿਜ਼ਿਟ ਕਰਨਾ ਚਾਹੀਦਾ ਆ ਜਾਂ ਫਿਰ ਕੀ ਤੁਸੀਂ ਇੱਥੇ ਸਾਨੂੰ ਸੁਝਾਅ ਦਿਓਗੇ। ਥੈਂਕ ਯੂ ਚੇਤਨਾ ਜੀ ਜੀ, ਤੁਹਾਡਾ ਕੁਐਸਚਨ ਜਿਹੜਾ ਹੈ ਬਹੁਤ ਅੱਜ ਦੇ ਸਮੇਂ ਦੇ ਵਿੱਚ ਬਹੁਤ ਰੈਲੇਵੈਂਟ ਹੈ ਕਿਉਂਕਿ ਅੱਜ ਕੱਲ ਗਰਮੀਆਂ ਦੇ ਵਿੱਚ ਬਹੁਤੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਆ। ਖਰਾਬ ਹੋਣ ਦਾ ਕਾਰਨ ਟੈਂਪਰੇਚਰ ਹੈ। ਟੈਂਪਰੇਚਰ ਦੇ ਵਿੱਚ ਜਿਹੜੀ ਕੋਈ ਵੀ ਚੀਜ਼ ਥੋੜੀ ਜਿਹੀ ਵੀ ਮਤਲਬ ਪਹਿਲਾਂ ਤੋਂ ਖਰਾਬ ਹੈ, ਇਨਫੈਕਸ਼ਨ ਜਿਹਦੇ ਵਿੱਚ ਕੰਟੈਮੀਨੇਸ਼ਨ ਹੋ ਗਈ ਆ, ਉਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਖਰਾਬ ਹੁੰਦੀ ਆ। ਉਹ ਜਦੋਂ ਖਰਾਬ ਹੁੰਦੀ ਆ ਤੇ ਇਸ ਕਰਕੇ ਜੇ ਅਗਰ ਉਹ ਚੀਜ਼ ਅਸੀਂ ਇਸਤੇਮਾਲ ਕਰ ਲਈਏ ਤਾਂ ਉਹਦੇ ਨਾਲ ਸਾਡੇ ਬਾਡੀ ਦੇ ਵਿੱਚ ਸਾਡੀ ਬਾਡੀ ਉਹਨੂੰ ਸਹਿਣ ਨਹੀਂ ਕਰਦੀ। ਜਦੋਂ ਸਹਿਣ ਨਹੀਂ ਕਰਦੀ ਤੇ ਇਹਦਾ ਮਤਲਬ ਇਹ ਆ ਕਿ ਉਹ ਉਹਨੂੰ ਬਾਹਰ ਕੱਢਣਾ ਚਾਹੁੰਦੀ ਆ। ਬਾਹਰ ਕੱਢਣ ਦੀ ਇੱਕ ਪ੍ਰਕਿਰਿਆ ਹੈ ਵੋਮਿਟਿੰਗ। ਪਹਿਲਾਂ ਤਾਂ ਉਹ ਸਟਮਕ ਦੇ ਵਿੱਚੋਂ ਬਾਹਰ ਕੱਢਦੀ ਹੈ। ਜੇ ਥੋੜੀ ਬਹੁਤ ਉਹ ਗੰਦਗੀ ਨੀਚੇ ਚਲੇ ਜਾਂਦੀ ਆ ਤਾਂ ਫਿਰ ਉਹ ਲੈਟਰੀਨ ਦੀ ਸੂਰਤ ਦੇ ਵਿੱਚ, ਦਸਤਾਂ ਦੀ ਸੂਰਤ ਦੇ ਵਿੱਚ ਬਾਡੀ ਉਹਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕਰਦੀ ਹੈਗੀ ਆ। ਔਰ ਇਹ ਸਾਡੀ ਇੱਕ ਪ੍ਰੋਟੈਕਟਿਵ ਮਕੈਨਿਜ਼ਮ ਹੈਗੀ ਆ। ਬਹੁਤੀਆਂ ਜਿਹੜੀਆਂ ਖਰਾਬ ਚੀਜ਼ਾਂ ਹੁੰਦੀਆਂ ਉਹਨਾਂ ਦੇ ਵਿੱਚ ਬੈਕਟੀਰੀਆ ਜਿਹੜੇ ਆ ਉਹ ਫਲਰਿਸ਼ ਕਰਦੇ ਆ, ਜਾਂ ਵਾਇਰਸਿਸ ਫਲਰਿਸ਼ ਕਰਦੇ ਆ, ਜਾਂ ਮਾਈਕੋਟੋਕਸਿਨ ਜਿਹੜੀ ਫੰਗਸ ਹੈਗੀ ਆ ਉਹ ਹੋ ਜਾਂਦੀ ਹੈ, ਜਾਂ ਫਿਰ ਪੈਰਾਸਾਈਟਸ ਹੈਗੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ ਇਹ ਸਾਡੇ ਬਾਡੀ ਲਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਾਰਮਫੁਲ ਹੈਗੀਆਂ। ਕਈ ਵਾਰੀ ਤਾਂ ਇਹ ਆਪਣੇ ਆਪ ਬੈਕਟੀਰੀਆ ਜਾਂ ਵਾਇਰਸਿਸ ਹੈ, ਔਰ ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਿਹੜੀ ਸਾਡੀ ਇਹ ਬੈਕਟੀਰੀਆ ਜਾਂ ਵਾਇਰਸ ਜਾਂ ਫੰਗਸ ਹੈ ਉਹਨਾਂ ਦੇ ਟੌਕਸਿਨਸ ਜਿਹੜੇ ਹੈਗੇ ਆ, ਉਹਨਾਂ ਦੀਆਂ ਜ਼ਹਿਰਾਂ ਹੈਗੀਆਂ ਉਹ ਸਾਨੂੰ ਨੁਕਸਾਨ ਕਰਦੀਆਂ ਹੈਗੀਆਂ ਆ, ਔਰ ਸਾਡੀ ਬਾਡੀ ਉਹਨਾਂ ਨੂੰ ਟੋਲਰੇਟ ਨਹੀਂ ਕਰਦੀ ਤੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੀ ਹੈ। ਇਸ ਲਈ ਸਭ ਤੋਂ ਬਹੁਤ ਸਮਝਣ ਵਾਲੀ ਜ਼ਰੂਰਤ ਇਹ ਹੈ ਕਿ ਜੇ ਅਗਰ ਜਦੋਂ ਕੋਈ ਇਸ ਤਰ੍ਹਾਂ ਦਾ ਐਪੀਸੋਡ ਹੁੰਦਾ ਆ ਤਾਂ ਸਾਡੀ ਬਾਡੀ ਨੂੰ ਇਸ ਤਰ੍ਹਾਂ ਉਹ ਚੀਜ਼ਾਂ ਬਾਹਰ ਕੱਢਣ ਦੇ ਵਿੱਚ ਸਾਨੂੰ ਹੈਲਪ ਕਰਨੀ ਚਾਹੀਦੀ ਆ। ਜੇ ਦੋ ਚਾਰ ਲੈਟਰੀਨਸ ਸਾਨੂੰ ਆ ਜਾਂਦੀਆਂ ਆ ਤਾਂ ਉਹਨਾਂ ਦਾ ਕੋਈ ਖਾਸ ਸਾਨੂੰ ਫਿਕਰ ਨਹੀਂ ਕਰਨਾ ਚਾਹੀਦਾ। ਜੇ ਵੋਮਿਟਿੰਗ ਦੋ ਚਾਰ ਆ ਜਾਂਦੀਆਂ ਆ ਤਾਂ ਉਹਦਾ ਸਾਨੂੰ ਫਿਕਰ ਨਹੀਂ ਕਰਨਾ ਚਾਹੀਦਾ। ਉਹਦਾ ਮਤਲਬ ਇਹ ਆ ਕਿ ਜਿਹੜੀ ਗੰਦਗੀ ਸਾਡੇ ਅੰਦਰ ਚਲੇ ਗਈ ਆ ਉਹ ਸਾਡੀ ਬਾਡੀ ਨੇ ਉਹਨੂੰ ਐਲੀਮੀਨੇਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਆ। ਪ੍ਰੋਬਲਮ ਉਸ ਵੇਲੇ ਹੁੰਦੀ ਆ ਜਿਸ ਵੇਲੇ ਬਹੁਤ ਜ਼ਿਆਦਾ ਲੈਟਰੀਨਾਂ ਆ ਜਾਂਦੀਆਂ ਜਾਂ ਜ਼ਿਆਦਾ ਵੋਮਿਟਿੰਗ ਆ ਜਾਂਦੀਆਂ ਆ।
ਉਹਦੇ ਨਾਲ ਸਾਡੇ ਸਰੀਰ ਦੇ ਵਿੱਚੋਂ ਪਾਣੀ ਦੀ ਕਮੀ ਹੋ ਜਾਂਦੀ ਹੈਗੀ ਆ। ਅਗਰ ਤੁਸੀਂ ਪਾਣੀ ਆਪਣਾ ਪੂਰਾ ਰੱਖਦੇ ਹੋ, ਇਲੈਕਟ੍ਰੋਲਾਈਟਸ ਜਿਹੜੇ ਆ ਉਹ ਪੂਰੇ ਰੱਖਦੇ ਹੋ, ਤੇ 2-4-5 ਟੱਟੀਆਂ ਜੇ ਆ ਵੀ ਜਾਣ ਤਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ। ਉਹਦੇ ਨਾਲ ਜਿਹੜੇ ਟੌਕਸਿਨਸ ਜਾਂ ਗੰਦਗੀ ਜਿਹੜੀ ਸਾਡੇ ਅੰਦਰ ਇੰਜੈਸਟ ਕਰ ਲਈ ਸੀ ਅਸੀਂ, ਉਹਨੂੰ ਬਾਹਰ ਕੱਢਣ ਦੇ ਵਿੱਚ ਸਾਡੀ ਬੋਡੀ ਨੇ ਸਾਡਾ ਸਾਥ ਦਿੱਤਾ ਆ, ਔਰ ਉਹਨੂੰ ਇਗਨੋਰ ਕਰ ਦੇਣਾ ਚਾਹੀਦਾ ਹੈ। ਪਰ ਜੇ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਟੱਟੀਆਂ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਹੈ, ਤੁਹਾਡੀ ਜਿਹੜੀ ਦਿਲ ਦੀ ਧੜਕਣ ਹੈ ਉਹ ਬਹੁਤ ਵੱਧ ਗਈ ਹੈ, ਤੁਹਾਨੂੰ ਚੱਕਰ ਆਉਣ ਲੱਗ ਪਏ ਹੈਗੇ, ਕਨਫਿਊਜ਼ਨ ਹੋਣ ਲੱਗ ਪਿਆ ਹੈ, ਜਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਬੋਡੀ ਦੇ ਵਿੱਚ ਬਹੁਤ ਘਬਰਾਹਟ ਹੋ ਰਹੀ ਹੈਗੀ ਆ, ਫਿਰ ਤੁਹਾਨੂੰ ਜ਼ਰੂਰ ਮੈਡੀਕਲ ਐਡਵਾਈਸ ਲੈਣੀ ਚਾਹੀਦੀ ਹੈ। ਹੋਸਪਿਟਲ ਅਗਰ ਜਾਣਾ ਪਵੇ ਤੇ ਹੋਸਪਿਟਲ ਵੀ ਜਾਣਾ ਚਾਹੀਦਾ। ਜੀ ਡਾਕਟਰ ਸਾਹਿਬ, ਰੁਕ ਸਾਹਿਬ, ਇਹਨਾਂ ਵਿੱਚ ਇਸ ਇਨਫੈਕਸ਼ਨ 'ਚ ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਤੇ ਕਿਉਂ? ਜਦੋਂ ਤੁਹਾਡੀ ਬੋਡੀ ਮਤਲਬ ਕੋਈ ਵੀ ਗਲਤ ਚੀਜ਼ ਸਾਡੇ ਅੰਦਰ ਚਲੇ ਗਈ ਆ, ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਸ ਲਈ ਜਿੰਨਾ ਚਿਰ ਉਹ ਚੀਜ਼ ਸਾਡੇ ਬੋਡੀ ਦੇ ਵਿੱਚੋਂ ਨਿਕਲਣੀ ਨਹੀਂ ਹੈ, ਉਹਨਾਂ ਚਿਰ ਸਾਡੀ ਬੋਡੀ ਨੇ ਕੋਈ ਵੀ ਚੀਜ਼ ਟੋਲਰੇਟ ਨਹੀਂ ਕਰਨੀ। ਬੇਸ਼ੱਕ ਕੋਈ ਵੀ ਚੀਜ਼ ਅਸੀਂ ਖਾਵਾਂਗੇ ਤਾਂ ਉਹ ਸਾਰੀ ਦੀ ਸਾਰੀ ਬਾਹਰ ਆ ਜਾਏਗੀ। ਉਹ ਹੋ ਸਕਦਾ ਕਿ ਉਹ ਉੱਪਰੋਂ ਹੋਵੇ, ਜੇ ਨੀਚੇ ਚਲੇ ਗਈ ਤਾਂ ਉਹ ਨੀਚਿਓਂ ਲੈਟਰਿਨ ਹੋਏਗੀ। ਸੋ ਥੋੜ੍ਹੀ ਦੇਰ ਬਾਅਦ ਫਿਰ ਤੁਸੀਂ, ਜਦੋਂ ਤੁਸੀਂ ਥੋੜ੍ਹਾ ਮਹਿਸੂਸ ਕਰਦੇ ਆ ਕਿ ਤੁਸੀਂ ਹੁਣ ਤੁਹਾਡੇ ਬੋਡੀ ਦੇ ਵਿੱਚੋਂ ਉਹ ਜਿਹੜੀ ਜ਼ਹਿਰ ਸੀਗੀ ਉਹ ਨਿਕਲ ਗਈ ਆ, ਤੇ ਫਿਰ ਤੁਸੀਂ ਕੋਈ ਬਲੈਂਡ ਡਾਇਟ, ਥੋੜਾ ਥੋੜਾ ਪਾਣੀ ਜਾਂ ਥੋੜਾ ਥੋੜਾ ਜਿੱਦਾਂ ਆਈਸ ਕਿਊਬਸ ਹੁੰਦੇ ਆ ਉਹਨਾਂ ਨੂੰ ਸੱਕ ਕਰ ਸਕਦੇ ਹੈਗੇ ਆ, ਤੇ ਜਿਸ ਤਰ੍ਹਾਂ ਨਿੰਬੂ ਪਾਣੀ ਹੈ ਥੋੜਾ ਬਹੁਤ ਉਹ ਲੈ ਸਕਦੇ ਹੈਗੇ ਆ, ਤੇ ਇਸ ਤਰ੍ਹਾਂ ਬਲੈਂਡ ਚੀਜ਼ਾਂ ਜਿਹੜੀਆਂ ਹੈਗੀਆਂ ਜਾਂ ਕੇਲਾ ਵਗੈਰਾ ਲੈ ਸਕਦੇ ਹੈਗੇ ਆ, ਜਾਂ ਤੁਸੀਂ ਥੋੜੇ ਬਹੁਤ ਓਟਸ ਵਗੈਰਾ ਜਾਂ ਇਸ ਤਰ੍ਹਾਂ ਦੀ ਜਿਹੜੀ ਬਲੈਂਡ ਚੀਜ਼ ਹੈਗੀ ਆ ਉਹਦਾ ਇਸਤੇਮਾਲ ਕਰ ਸਕਦੇ ਹੈ। ਤੇ ਡਾਕਟਰ ਸਾਹਿਬ, ਇਸ ਇਨਫੈਕਸ਼ਨ ਨੂੰ ਜਿਹੜਾ ਕਿਉਰ ਹੋਣ 'ਚ ਜਾਂ ਕਹਿ ਲਓ ਰਿਕਵਰ ਹੋਣ 'ਚ ਕਿੰਨੇ ਦਿਨ ਲੱਗ ਜਾਂਦੇ ਆ, ਤੇ ਕਿਹੜੇ ਕਿਹੜੇ ਭੋਜਨ ਦੀ ਇਹ 'ਚ ਵਰਤੋਂ ਕਰਨੀ ਚਾਹੀਦੀ ਆ ਸਾਨੂੰ? ਇਹਦੇ ਲਈ ਇਹ ਮਤਲਬ ਜਿਹੜਾ ਫੂਡ ਪੋਇਜ਼ਨਿੰਗ ਹੈਗੀ ਆ ਉਹ ਤਾਂ 1-2 ਦਿਨ ਦਾ ਪ੍ਰੋਸੈਸ ਹੈਗਾ, 1-2 ਦਿਨ ਦੇ ਵਿੱਚ ਜਦੋਂ ਤੁਹਾਡੇ ਬੋਡੀ ਦੇ ਵਿੱਚੋਂ, ਕਿਉਂਕਿ ਬੋਡੀ ਨੇ ਤੁਹਾਡੀ ਨੇ ਉਹ ਜਿਹੜੀ ਜ਼ਹਿਰ ਹੈਗੀ ਆ ਉਹਨੂੰ ਕੱਢ ਦਿੱਤਾ ਆ, ਤੇ ਫਿਰ ਤਾਂ ਤੁਹਾਡੀ ਬੋਡੀ ਨੇ ਰਿਕਵਰ ਕਰਨਾ ਹੈਗਾ ਆ, ਉਹ 1-2 ਦਿਨ ਦੇ ਵਿੱਚ ਰਿਕਵਰ ਹੋ ਜਾਂਦੀ ਹੈ ਨੋਰਮਲੀ ਜੀ। ਤੇ ਉਦੋਂ ਤੁਸੀਂ ਲਾਈਟ ਚੀਜ਼ਾਂ ਕੋਈ ਵੀ, ਜਿਹੜਾ ਪਾਣੀ ਦੇ ਪੂਰਾ ਇੱਕ ਤਾਂ ਖਿਆਲ ਰੱਖਣਾ, ਜਿਹੜੇ ਕਿਉਂਕਿ ਜਿਹੜਾ ਪਾਣੀ ਤੁਹਾਡੇ ਨਿਕਲ ਗਿਆ ਹੈ ਉਹਨੂੰ ਤੁਸੀਂ ਕੰਪਨਸੇਟ ਕਰਨਾ ਹੈ, ਉਹਨੂੰ ਤੁਸੀਂ ORS ਨਾਲ ਵੀ ਕੰਪਨਸੇਟ ਕਰ ਸਕਦੇ ਹੈ, ਬਲੈਂਡ ਚੀਜ਼ਾਂ ਨਾਲ ਵੀ ਕੰਪਨਸੇਟ ਕਰ ਸਕਦੇ ਹੈ, ਕੋਈ ਲਾਈਟ ਡਾਇਟ ਜਿਹੜੀ ਹੈਗੀ ਆ ਉਹ ਲੈ ਸਕਦੇ ਹੈਗੇ ਆ, ਜਿਸ ਤਰ੍ਹਾਂ ਓਟਸ ਹੈਗੇ ਆ, ਦਲੀਆ ਹੈਗਾ ਆ, ਕੇਲਾ ਵਗੈਰਾ ਹੈਗਾ ਆ, ਇਸ ਤਰ੍ਹਾਂ ਦੇ ਨਾਲ ਤੁਸੀਂ ਉਹਨੂੰ ਸਮੂਥੀ ਕੋਈ ਲੈ ਸਕਦੇ ਹੋ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ ਉਹਨਾਂ ਦੇ ਨਾਲ ਤੁਸੀਂ ਆਪਣਾ ਪੇਟ ਭਰ ਸਕਦੇ ਹੋ। ਤੇ ਡਾਕਟਰ ਸਾਹਿਬ, ਜਿਹੜੀ ਫੂਡ ਪੋਇਜ਼ਨਿੰਗ ਆ ਇਹਦਾ ਕੀ ਰੀਜ਼ਨ ਆ ਹੋਣ ਦਾ, ਤੇ ਕੀ ਇਹਦੇ ਵਿੱਚ ਜਿਹੜਾ ਸਾਡੀ ਜੀਵਨ ਸ਼ੈਲੀ ਆ, ਰੋਜ਼ਮਰਾ ਦਾ ਲਾਈਫ ਸਟਾਈਲ ਆ, ਇਹ ਵੀ ਦੋਸ਼ੀ ਹੈਗਾ ਕਿਤੇ ਨਾ ਕਿਤੇ? ਲਾਈਫ ਸਟਾਈਲ ਇਸੇ ਤਰ੍ਹਾਂ ਦੋਸ਼ੀ ਹੈ ਕਿ ਜਿਹੜੀ ਚੀਜ਼ ਗਲਤ ਹੈ, ਜਿਹੜੀ ਚੀਜ਼ ਕਾਫੀ ਦੇਰ ਦੀ ਬਣੀ ਹੋਈ ਹੈ, ਜਿਹਨੂੰ ਅਸੀਂ ਖਿਆਲ ਨਾ ਨਹੀਂ ਰੱਖਿਆ ਹੈ, ਉਹਨੂੰ ਜਿਸ ਤਰ੍ਹਾਂ ਅਸੀਂ ਫਰਿੱਜ ਦੇ ਵਿੱਚ ਨੋਰਮਲੀ ਰੱਖਦੇ ਹਾਂ, ਗਰਮੀ ਜ਼ਿਆਦਾ ਹੈਗੀ ਆ, ਜ਼ਿਆਦਾ ਗਰਮੀ ਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਕੋਈ ਵੀ, ਕਿਉਂਕਿ ਬੈਕਟੀਰੀਆ ਜਿਹੜੇ ਹੈ ਉਹ ਤਕਰੀਬਨ ਹਰ ਜਗ੍ਹਾ, ਕੋਈ ਜਗ੍ਹਾ ਐਸੀ ਨਹੀਂ ਹੈ ਜਿੱਥੇ ਬੈਕਟੀਰੀਆ ਨਾ ਹੋਣ, ਹਰ ਜਗ੍ਹਾ ਤੇ ਬੈਕਟੀਰੀਆ ਹੈ, ਤੇ ਅਸੀਂ ਉਹਨਾਂ ਤੋਂ ਬਚ ਵੀ ਨਹੀਂ ਸਕਦੇ ਕਦੀ ਵੀ। ਅੱਜ ਕੱਲ ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਜਿਹੜੀ ਬੈਕਟੀਰੀਆ ਦੇ ਵਧਣ ਫੁੱਲਣ ਦੀ ਸਮਰੱਥਾ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ ਆ, ਔਰ ਉਸ ਦੇ ਨਾਲ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਜਲਦੀ ਖਰਾਬ ਹੋ ਜਾਂਦੀਆਂ ਹੈਗੀਆਂ। ਸਰਦੀਆਂ ਦੇ ਵਿੱਚ ਇਸ ਤਰ੍ਹਾਂ ਦੀ ਨਹੀਂ ਹੁੰਦੀ, ਮਤਲਬ ਬੈਕਟੀਰੀਆ ਉਦੋਂ ਵੀ ਹੁੰਦੇ ਆ ਪਰ ਉਹ ਇੰਨੀ ਮਤਲਬ ਤੇਜ਼ੀ ਨਾਲ ਵੱਧਦੇ ਨਹੀਂ ਹੈ ਜਿਹੜੀ ਕਿ ਇੰਨੇ ਕੁ ਵੱਧ ਜਾਣ ਕੇ ਉਹ ਸਾਨੂੰ ਕੋਈ ਸਿਮਟਮ ਦੇ ਦੇਣ। ਅੱਜ ਕੱਲ ਜਿਹੜੇ ਬੈਕਟੀਰੀਆ ਹੈ ਉਹ ਬਹੁਤ ਤੇਜ਼ੀ ਨਾਲ ਵੱਧਦੇ ਆ ਔਰ ਇੰਨੇ ਕੁ ਵੱਧ ਜਾਂਦੇ ਆ
कि उहदे नाल साडी जिहड़ी मतलब सिम्पटम पैदा करन दी शक्ति है ਉਹ ਹੋ ਜਾਂਦੀ ਹੈਗੀ ਆ ਇਸ ਕਰਕੇ ਸਾਨੂੰ ਇਹਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਹੈਗਾ ਆ ਕਿ ਅਸੀਂ ਮਤਲਬ ਚੀਜ਼ਾਂ ਢੱਕ ਕੇ ਰੱਖੀਏ ਚੀਜ਼ਾਂ ਨੂੰ ਠੰਡੀ ਜਗ੍ਹਾ ਤੇ ਰੱਖੀਏ ਸਾਫ਼ ਸੁਥਰੀਆਂ ਗਰਮ ਕਰਕੇ ਬਣਾ ਕੇ ਪੂਰੀਆਂ ਉਹਨਾਂ ਨੂੰ ਅੱਛੀ ਤਰ੍ਹਾਂ ਰੱਖੀਏ ਤੇ ਬਹੁਤੀ ਦੇਰ ਇਸਤੇਮਾਲ ਨਾ ਕਰੀਏ ਉਹਨਾਂ ਨੂੰ ਜਲਦੀ ਜਲਦੀ ਮਤਲਬ ਲਈ ਤਾਜ਼ੀਆਂ ਚੀਜ਼ਾਂ ਬਣਾਈਏ ਔਰ ਇਸਤੇਮਾਲ ਕਰ ਲਈਏ ਜ਼ਿਆਦਾ ਦੇਰ ਰੱਖਣ ਦੇ ਨਾਲ ਵੀ ਉਹਨਾਂ ਦੇ ਵਿੱਚ ਜਿੰਨਾ ਟਾਈਮ ਗੈਪ ਅਸੀਂ ਦੇਵਾਂਗੇ ਉਹਨੇ ਟਾਈਮ ਗੈਪ ਦੇ ਵਿੱਚ ਉਹ ਜਿਹੜੇ ਬੈਕਟੀਰੀਆ ਹੈਗੇ ਆ ਉਹ ਜ਼ਿਆਦਾ ਵਧਣਗੇ ਔਰ ਜ਼ਿਆਦਾ ਉਹ ਜਦੋਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਹੋ ਜਾਂਦੇ ਆ ਤਾਂ ਫਿਰ ਉਹ ਸਾਨੂੰ ਸਿਮਟਮ ਦੇਣ ਦੇ ਯੋਗ ਹੋ ਜਾਂਦੇ ਹੈਗੇ ਆ ਤੇ ਡਾਕਟਰ ਸਾਹਿਬ ਜਿਵੇਂ ਕਿ ਇਸ ਇਨਫੈਕਸ਼ਨ ਦੇ ਵਿੱਚ ਡਾਕਟਰਸ ਐਂਟੀਬਾਇਓਟਿਕਸ ਦੇ ਦਿੰਦੇ ਹੈਗੇ ਆ ਜਾਂ ਜੋ ਵੀ ਦਵਾਈਆਂ ਦਿੰਦੇ ਆ ਉਹ ਸਹੀ ਹੈਗੀਆਂ ਰੈਗੂਲਰ ਲੈਣੀਆਂ ਇਸ ਨੋਰਮਲੀ ਤਾਂ ਇਹ ਹੈ ਕਿ ਐਂਟੀਬਾਇਓਟਿਕ ਸਾਡੀ ਬੋਡੀ ਜਿਹੜੀ ਆ ਸਭ ਤੋਂ ਵੱਡਾ ਐਂਟੀਬਾਇਓਟਿਕ ਤਾਂ ਪਹਿਲੇ ਸਟੇਜ ਦੇ ਵਿੱਚ ਸਾਡੀ ਬੋਡੀ ਹੈਗੀ ਆ ਅਗਰ ਸਾਡੀ ਬੋਡੀ ਨੇ ਉਹ ਸਾਰੀ ਚੀਜ਼ ਜੋ ਸਾਡੇ ਅੰਦਰ ਗਈ ਹੈ ਉਹਨੂੰ ਨਿਕਾਲ ਦਿੱਤਾ ਹੈਗਾ ਆ ਤਾਂ ਫਿਰ ਤਾਂ ਐਂਟੀਬਾਇਓਟਿਕ ਬਾਇਓਟਿਕ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ ਪਰ ਜੇ ਕੋਈ ਲੰਬੀ ਚੀਜ਼ ਹੋ ਗਈ ਹੈਗੀ ਆ ਦੋ ਚਾਰ ਪੰਜ ਦਿਨ ਲੱਗ ਗਏ ਆ ਤੁਹਾਨੂੰ ਇਸ ਤਰ੍ਹਾਂ ਦੀਆਂ ਲੈਟਰੀਨ ਵੀ ਆ ਰਹੀਆਂ ਆ ਵੋਮਿਟਿੰਗ ਵੀ ਆ ਰਹੀਆਂ ਆ ਉਹਦੀ ਜਿਹੜੀ ਇਨਫੈਕਸ਼ਨ ਹੈਗੀ ਆ ਜ਼ਿਆਦਾ ਵੱਧ ਗਈ ਆ ਪੇਟ ਦੇ ਵਿੱਚ ਕਿਉਂਕਿ ਅਗਰ ਤਾਂ ਇਹ ਇੰਟੈਸਟਾਈਨ ਦੇ ਵਿੱਚ ਰਹਿੰਦੀ ਹੈਗੀ ਆ ਇੰਟੈਸਟਾਈਨ ਦੇ ਵਿੱਚ ਰਹਿੰਦੀ ਆ ਤੇ ਇੰਟੈਸਟਾਈਨ ਦੇ ਵਿੱਚੋਂ ਹੀ ਇਹ ਬਾਹਰ ਨਿਕਲ ਜਾਂਦੀ ਹੈਗੀ ਆ ਜੇ ਇਨਫੈਕਸ਼ਨ ਇਸ ਸਿਸਟੈਮਿਕ ਹੋ ਗਈ ਆ ਬੋਡੀ ਦੇ ਵਿੱਚ ਉਹਦੇ ਨਾਲ ਬੁਖਾਰ ਹੋ ਗਿਆ ਹੈਗਾ ਆ ਜਾਂ ਬੋਡੀ ਦੇ ਵਿੱਚ ਇਨਫੈਕਸ਼ਨ ਚਲੇ ਗਈ ਹੈਗੀ ਆ ਬੁਖਾਰ ਜਿਹੜਾ ਹੈ ਉਹ ਤੁਹਾਨੂੰ ਮਹਿਸੂਸ ਹੁੰਦਾ ਹੈ ਫਿਰ ਤੁਹਾਨੂੰ ਐਂਟੀਬਾਇਓਟਿਕ ਦਾ ਇਸਤੇਮਾਲ ਜ਼ਰੂਰ ਕਰਵਾਉਣਾ ਚਾਹੀਦਾ ਹੈ ਤੇ ਡਾਕਟਰ ਸਾਹਿਬ ਫੂਡ ਪੋਇਜ਼ਨਿੰਗ ਤੋਂ ਬਾਅਦ ਦੀ ਜਿਹੜੀ ਵੀਕਨੈਸ ਆ ਜਾਂ ਕਮਜ਼ੋਰੀ ਆ ਇਹਨੂੰ ਕਿਵੇਂ ਰਿਕਵਰ ਕੀਤਾ ਜਾਵੇ ਇਹ ਜ਼ਿਆਦਾਤਰ ਜਿਹੜੀ ਫੂਡ ਪੋਇਜ਼ਨਿੰਗ ਤੋਂ ਬਾਅਦ ਕਮਜ਼ੋਰੀ ਹੁੰਦੀ ਆ ਇੱਕ ਤਾਂ ਜਿਹੜੇ ਸਾਡੇ ਇਲੈਕਟ੍ਰੋਲਾਈਟਸ ਹੈਗੇ ਆ ਜੀ ਸਭ ਤੋਂ ਪਹਿਲਾਂ ਉਹਨਾਂ ਦੀ ਕਮੀ ਦੇ ਕਰਕੇ ਸਾਨੂੰ ਵੀਕਨੈਸ ਹੁੰਦੀ ਹੈਗੀ ਆ ਉਹ ਅਸੀਂ ਜੇ ਓ ਆਰ ਐਸ ਜਾਂ ਆਈ ਵੀ ਸਲਿਊਸ਼ਨ ਜਿਹੜਾ ਹੈਗਾ ਆ ਉਹਦੀ ਪੂਰਤੀ ਕਰ ਲਈਏ ਤਾਂ ਉਹਦੇ ਨਾਲ ਸਾਨੂੰ ਰਾਹਤ ਮਿਲ ਜਾਂਦੀ ਹੈਗੀ ਆ ਦੂਸਰੀ ਚੀਜ਼ ਇਹ ਹੈ ਕਿ ਬੈਕਟੀਰੀਆ ਜਾਂ ਵਾਇਰਸਿਸ ਜਾਂ ਇਹਨਾਂ ਦੇ ਟੌਕਸਿਨਸ ਹੁੰਦੇ ਆ ਜ਼ਹਿਰਾਂ ਹੁੰਦੀਆਂ ਹੈਗੀਆਂ ਜਿਹੜੀਆਂ ਜ਼ਹਿਰਾਂ ਹੈ ਉਹ ਮਤਲਬ ਜ਼ਿਆਦਾ ਸਾਨੂੰ ਨੁਕਸਾਨ ਕਰਦੀਆਂ ਹੈਗੀਆਂ ਆ ਔਰ ਸਾਨੂੰ ਬਹੁਤ ਵੀਕ ਕਰ ਦਿੰਦੀਆਂ ਹੈਗੀਆਂ ਆ ਉਹਨਾਂ ਜ਼ਹਿਰਾਂ ਨੂੰ ਕਾਉਂਟਰੈਕਟ ਕਰਨ ਦੇ ਲਈ ਸਾਨੂੰ ਕਈ ਤਰ੍ਹਾਂ ਦੇ ਵਿਟਾਮਿਨਸ ਜਿਹੜੇ ਹੈਗੇ ਆ ਉਹ ਇਸਤੇਮਾਲ ਕਰਨੇ ਚਾਹੀਦੇ ਆ ਪਾਣੀ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਨਾ ਚਾਹੀਦਾ ਤਾਂ ਕਿ ਪਾਣੀ ਦੇ ਨਾਲ ਸਾਡੀ ਉਹ ਵਾਸ਼ਆਊਟ ਹੋ ਜਾਏ ਜਿੰਨੀਆਂ ਜ਼ਹਿਰਾਂ ਹੈਗੀਆਂ ਆ ਉਹ ਇਸ ਤਰ੍ਹਾਂ ਦੇ ਮੈਅਰ ਜਿਹੜੇ ਹੈਗੇ ਆ ਉਹ ਸਾਨੂੰ ਕਰਨੇ ਚਾਹੀਦੇ ਆ ਔਰ ਉਹਦੇ ਨਾਲ ਅਸੀਂ ਵਿਦ ਇਨ 1-2-3 ਡੇਸ ਦੇ ਵਿੱਚ ਅਸੀਂ ਨੋਰਮਲਾਈਜ਼ ਹੋ ਜਾਂਦੇ ਹਾਂ ਜੀ ਡਾਕਟਰ ਸਾਹਿਬ ਔਰ ਜਿਵੇਂ ਡਾਕਟਰ ਸਾਹਿਬ ਆਪਾਂ ਫੂਡ ਪੋਇਜ਼ਨਿੰਗ ਦੀ ਗੱਲ ਕਰਦੇ ਆ ਤੇ ਕਿੰਨੇ ਤਰੀਕੇ ਆ ਇਹਦੇ ਕਿੰਨੇ ਤਰੀਕੇ ਦੀ ਇਹ ਹੋ ਸਕਦੀ ਆ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਆ ਕਿ ਇਹ ਬੈਕਟੀਰੀਅਲ ਹੋ ਸਕਦੀ ਆ ਇਹ ਵਾਇਰਲ ਹੋ ਸਕਦੀ ਆ ਇਹ ਪੈਰਾਸਟਿਕ ਹੋ ਸਕਦੀ ਆ ਇਹ ਫੰਗਸ ਦੇ ਨਾਲ ਹੋ ਸਕਦੀ ਆ ਇੱਕ ਜਿਹੜਾ ਜਿਹੜਾ ਆਰਗੇਨਿਜ਼ਮ ਜਿਹੜਾ ਇਹਦਾ ਪੋਜ਼ਿਟਿਵ ਆਰਗੇਨਿਜ਼ਮ ਹੈ ਉਹਦੇ ਨਾਲ ਇਹ ਹੋ ਸਕਦੀ ਫਿਰ ਟੌਕਸਿਨਸ ਹੈਗੇ ਆ ਉਹਨਾਂ ਦੇ ਨਾਲ ਹੋ ਸਕਦੀ ਆ ਇਸ ਤਰ੍ਹਾਂ ਇਹਦੀਆਂ ਟਾਈਪਸ ਹੈਗੀਆਂ ਜੀ ਤੇ ਡਾਕਟਰ ਸਾਹਿਬ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਾਨੂੰ ਕਿਵੇਂ ਪਤਾ ਲੱਗਦਾ ਕਿ ਫੂਡ ਪੋਇਜ਼ਨਿੰਗ ਹੋ ਗਈ ਆ ਜਾਂ ਨਾਰਮਲ ਮਤਲਬ ਫੂਡ ਪੋਇਜ਼ਨਿੰਗ ਹੋਈ ਆ ਕਿ ਨਾਰਮਲ ਇੱਕ ਸਟਮਕ ਫਲੂ ਹੋਇਆ ਆ ਫੂਡ ਪੋਇਜ਼ਨਿੰਗ ਦੇ ਜਿਹੜੇ ਸਿੰਪਟਮਸ ਹੈਗੇ ਆ ਉਹ ਬਹੁਤ ਅਰਲੀ ਹੋ ਜਾਂਦੇ ਹੈਗੇ ਆ ਘੰਟੇ ਡੇਢ ਘੰਟੇ ਬਾਅਦ ਜਦੋਂ ਤੁਸੀਂ ਕੋਈ ਚੀਜ਼ ਖਾਧੀ ਆ ਉਸ ਤੋਂ ਬਾਅਦ ਹੀ ਤੁਹਾਡੀ ਬੋਡੀ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਆ ਕਿ ਸਮਥਿੰਗ ਰੋਂਗ ਹੈਜ਼ ਬੀਨ ਡਨ ਤੇ ਉਹਨੂੰ ਅਸੀਂ ਫੂਡ ਪੋਇਜ਼ਨਿੰਗ ਕਹਿੰਦੇ ਕਿ ਮੈਂ ਆਹ ਚੀਜ਼ ਖਾਧੀ ਸੀ ਤੇ ਉਹ ਮੈਨੂੰ ਹਜ਼ਮ ਨਹੀਂ ਹੋਈ ਜਿੱਦਾਂ ਨੋਰਮਲ ਰੂਟੀਨ ਦੇ ਵਿੱਚ ਅਸੀਂ ਪੰਜਾਬੀ ਚ ਕਹਿ ਦਿੰਦੇ ਹਾਂ ਕਿ ਆਹ ਚੀਜ਼ ਖਾਧੀ ਸੀ ਉਹ ਮੈਨੂੰ ਹਜ਼ਮ ਨਹੀਂ ਹੋਈ ਔਰ ਉਹਦੇ ਨਾਲ ਇਸ ਤਰ੍ਹਾਂ ਹੋ ਗਿਆ ਵੋਮਿਟਿੰਗ ਸ਼ੁਰੂ ਹੋ ਗਈ ਜਾਂ ਮੈਨੂੰ ਪਚੀ ਨਹੀਂ ਹੈ ਤੇ ਜਿਹੜਾ ਫਲੂ ਹੈਗਾ ਉਹ ਇੱਕ ਵਾਇਰਲ ਡਿਜ਼ੀਜ਼ ਹੈਗੀ ਆ ਇਟ ਟੇਕਸ ਟਾਈਮ ਕਿਉਂਕਿ ਵਾਇਰਸ ਨੇ ਅੰਦਰ ਜਾ ਕੇ ਆਪਣਾ ਪ੍ਰੋਸੈਸ ਕਰਨਾ ਹੈਗਾ ਆ ਔਰ ਉਸ ਤੋਂ ਬਾਅਦ ਉਹ ਵਾਇਰਸ ਜਿਹੜਾ ਹੈਗਾ ਆ ਉਹ ਇੱਕ ਜਾਂ ਦੋ ਦਿਨ ਲੈ ਲੈਂਦਾ ਹੈਗਾ ਆ ਇੱਕ ਦੋ ਦਿਨ ਬਾਅਦ ਅਗਰ ਹੁੰਦੀ ਹੈ
ਤੇ ਉਹਨੂੰ ਅਸੀਂ ਸਟਮਕ ਫਲੂ ਕਹਿ ਦਿੰਦੇ ਹਾਂ, ਉਹ ਵਾਇਰਲ ਪ੍ਰੋਬਲਮ ਹੈਗੀ ਹੈ ਜੀ। ਤੇ ਹਮੇਸ਼ਾ ਡਾਕਟਰ ਸਾਹਿਬ ਫੂਡ ਪੋਇਜ਼ਨਿੰਗ ਦੇ ਵਿੱਚ ਜਿਹੜੀ ਆ ਸਭ ਤੋਂ ਪਹਿਲਾਂ ਮਤਲਬ ਲਾਈਕ ਵੋਮਿਟਿੰਗ ਉਲਟੀ ਟਾਈਪ ਹੀ ਹੁੰਦਾ ਹੈ ਜਾਂ ਇਹਦਾ ਕੋਈ ਹੋਰ ਲੱਛਣ ਵੀ ਜਿਹੜਾ ਹੋ ਸਕਦਾ ਹੈ? ਇਹਦਾ ਹੋਰ ਲੱਛਣ ਇਸ ਤਰ੍ਹਾਂ ਹੋ ਜਾਂਦਾ, ਕ੍ਰੈਂਪਸ ਹੋ ਜਾਂਦੇ, ਸਟਮਕ ਪੇਨ ਹੋ ਜਾਂਦਾ ਪਹਿਲਾਂ, ਫਿਰ ਮੇ ਨਾਟ ਬੀ ਵੋਮਿਟਿੰਗ। ਵੋਮਿਟਿੰਗ ਵੈਸੇ ਪਹਿਲਾ ਐਪੀਸੋਡ ਹੈ ਕਿ ਜਦੋਂ ਸਟਮਕ ਦੇ ਵਿੱਚ ਕੋਈ ਵੀ ਗਲਤ ਚੀਜ਼ ਜਾਏਗੀ ਤਾਂ ਸਟਮਕ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈਗਾ ਆ। ਅਗਰ ਉਹਨੇ ਨਹੀਂ ਕੱਢਿਆ ਤਾਂ ਉਹ ਨੈਚੁਰਲੀ ਸਟਮਕ ਦੇ ਵਿੱਚ ਵੱਟ ਜਿੱਦਾਂ ਹੁੰਦਾ ਹੈ ਉਸ ਤਰ੍ਹਾਂ ਕ੍ਰੈਂਪਸ ਹੋ ਜਾਂਦੇ ਆ, ਦਰਦ ਹੋ ਜਾਂਦਾ ਹੈਗਾ ਆ। ਉਹਦੇ ਦਰਦ ਦੇ ਨਾਲ ਫਿਰ ਉਹ ਚੀਜ਼ ਜਿਹੜੀ ਅੱਗੇ ਧੱਕ ਦਿੱਤੀ ਜਾਂਦੀ ਹੈਗੀ ਆ ਤੇ ਉਹ ਇੰਟੈਸਟਾਈਨ ਦੇ ਵਿੱਚ ਚਲ ਜਾਂਦੀ, ਫਿਰ ਇੰਟੈਸਟਾਈਨ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇੰਟੈਸਟਾਈਨ ਦੇ ਵਿੱਚ ਜੇ ਵੱਟ ਵੁੱਟ ਪੈਣ ਲੱਗ ਪਏ ਆ ਤਾਂ ਫਿਰ ਉਹ ਲੈਟਰੀਨਾਂ ਜ਼ਿਆਦਾ ਆ ਜਾਂਦੀਆਂ ਹੈ, ਦਸਤ ਹੋ ਜਾਂਦੇ ਹੈਗੇ ਆ। ਮਤਲਬ ਬੋਡੀ ਉਹਨੂੰ ਕਿਸੇ ਤਰੀਕੇ ਦੇ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕਰਦੀ ਆ ਕਿਉਂਕਿ ਉਹਨੂੰ ਰਿਜੈਕਟ ਕਰਦੀ ਹੈਗੀ ਆ, ਉਹ ਅੰਦਰ ਰੱਖਣੀ ਨਹੀਂ ਚਾਹੁੰਦੀ। ਤੇ ਇਸੇ ਕਰਕੇ ਉਹਦੀ ਜਿਹੜੀ ਸਾਡੀ ਮੋਟਿਲਿਟੀ ਹੈਗੀ ਆ ਗੈਸਟਰੋ ਇੰਟੈਸਟਾਈਨਲ ਟ੍ਰੈਕਟ ਦੀ, ਉਹ ਵੀ ਜ਼ਿਆਦਾ ਵੱਧ ਜਾਂਦੀ ਹੈਗੀ ਆ ਔਰ ਉਹਦੇ ਨਾਲ ਉਹ ਬੋਡੀ ਉੱਤੋਂ ਗੈਟ ਰਿਡ ਹੋ ਆਫ ਹੋਣਾ ਚਾਹੁੰਦੀ ਹੈਗੀ ਆ ਕਿ ਉਹਨੂੰ ਕਿਸੇ ਤਰੀਕੇ ਨਾਲ ਬਾਹਰ ਕੱਢਿਆ ਜਾਵੇ। ਇਸ ਤਰ੍ਹਾਂ ਦਾ ਪ੍ਰੋਸੈਸ ਅੰਦਰ, ਇਹ ਸਾਡਾ ਬੋਡੀ ਦਾ ਇੱਕ ਪ੍ਰੋਟੈਕਟਿਵ ਮੈਕੈਨਿਜ਼ਮ ਹੈਗਾ ਜਿਹੜਾ ਕਿ ਨੇਚਰ ਨੇ ਸਾਨੂੰ ਦਿੱਤਾ ਹੋਇਆ ਹੈ। ਤੇ ਡਾਕਟਰ ਸਾਹਿਬ ਫੂਡ ਪੋਇਜ਼ਨਿੰਗ ਹੋਣ ਤੋਂ ਬਾਅਦ ਦੀ ਜਿਹੜੀ ਫਸਟ ਏਡ ਆ ਉਹ ਆਪਾਂ ਕੀ ਮਤਲਬ ਦੇ ਸਕਦੇ ਆ? ਜਿਵੇਂ ਕਿ ਬੱਚਿਆਂ ਦੇ ਵਿੱਚ ਜਿਹੜੀ ਇਨਫੈਕਸ਼ਨ ਆ ਇਹਦੀ ਦਿੱਕਤ ਜਿਹੜੀ ਆ ਜ਼ਿਆਦਾ ਆਉਂਦੀ ਆ, ਉਹਦਾ ਕੀ ਕਾਰਨ ਹੈਗਾ? ਬੱਚਿਆਂ ਦੀ ਜਿਹੜੀ ਇਮਿਊਨਿਟੀ ਹੈਗੀ ਆ ਉਹ ਰਿਲੇਟਿਵਲੀ ਘੱਟ ਹੁੰਦੀ ਹੈਗੀ ਆ ਔਰ ਉਹਨਾਂ ਦੀ ਹਾਲੇ ਇਮਿਊਨਿਟੀ ਡਿਵੈਲਪ ਨਹੀਂ ਹੋਈ ਹੁੰਦੀ, ਇਸ ਕਰਕੇ ਥੋੜੀ ਜਿਹੀ ਵੀ ਇਨਫੈਕਸ਼ਨ ਜੇ ਹੋਵੇ ਤੇ ਉਹਨਾਂ ਨੂੰ ਜ਼ਿਆਦਾ ਮਹਿਸੂਸ ਹੁੰਦੀ ਹੈਗੀ ਆ। ਇਹਦੇ ਵਿੱਚ ਫਸਟ ਏਡ ਤਾਂ ਇਹੀ ਹੈ ਕਿ ਰੈਸਟ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਅਗਰ ਰੈਸਟ ਕਰਦੇ ਹੈਗੇ ਹਾਂ ਤਾਂ ਉਹਦੇ ਨਾਲ ਰਿਲੀਫ ਮਿਲਦਾ ਹੈਗਾ ਆ। ਬਾਕੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਮੂੰਹ ਸੁੱਕਦਾ ਹੈਗਾ ਅਤੇ ਤੁਸੀਂ ਜਿੱਦਾਂ ਆਈਸ ਟਿਊਬਸ ਹੈਗੇ ਆ ਉਹਨਾਂ ਨੂੰ ਚੂਸ ਸਕਦੇ ਹੈਗੇ ਹਾਂ, ਥੋੜ੍ਹਾ ਥੋੜ੍ਹਾ ਪਾਣੀ ਲੈ ਸਕਦੇ ਹੈਗੇ ਹਾਂ ਅਤੇ ਇਹੀ ਚੀਜ਼ਾਂ ਕਰ ਸਕਦੇ ਹੈਗੇ ਹਾਂ। ਪਰ ਜੇ ਤੁਹਾਨੂੰ ਵੋਮਿਟਿੰਗ ਆਉਂਦੀ ਹੈ ਜਾਂ ਤੁਹਾਨੂੰ ਲੂਜ਼ ਸਟੂਲ ਆਉਂਦੇ ਹੈਗੇ ਆ, ਉਹ ਦੋ ਚਾਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਆ, ਉਹਨਾਂ ਨੂੰ ਉਹਨਾਂ ਲਈ ਕੋਈ ਜ਼ਿਆਦਾ ਕੇਅਰ ਕਰਨ ਦੀ ਲੋੜ ਨਹੀਂ ਕਿਉਂਕਿ ਉਹ ਐਲੀਮੀਨੇਸ਼ਨ ਹੈਗੀ ਆ। ਅਤੇ ਅਗਰ ਜ਼ਿਆਦਾ ਹੋਣਗੇ ਤਾਂ ਓਨਲੀ ਦੈਨ ਤੁਸੀਂ ਉਹਦੀ ਕੋਈ ਦਵਾਈ ਲੈਣੀ ਹੈ। ਤੇ ਡਾਕਟਰ ਸਾਹਿਬ ਇਹਦੇ ਵਿੱਚ ਮਤਲਬ ਜੇ ਗੱਲ ਕਰੀਏ ਕਿ ਸਰੀਰ 'ਚ ਇਸ ਟਾਈਮ 'ਤੇ ਜਿਹੜੀ ਇਨਫੈਕਸ਼ਨ ਹੁੰਦੀ ਆ ਸਰੀਰ ਦੇ ਵਿੱਚ ਕਿੱਦਾਂ ਦਾ ਇਹਦਾ ਇਫੈਕਟ ਪੈਂਦਾ, ਕੀ ਹੋ ਰਿਹਾ ਹੁੰਦਾ ਇੱਦਾਂ ਦਾ, ਕਿ ਜੇ ਗੱਲ ਕਰੀਏ ਕਿ ਪੇਟ 'ਚ ਕਿਹੜੇ ਔਰਗਨ ਇਹਦੇ ਨਾਲ ਇਫੈਕਟ 'ਚ ਆਉਂਦੇ ਆ? ਕਿਉਂਕਿ ਦੇਖਿਆ ਜਾਵੇ ਤਾਂ ਇਸ ਤੋਂ ਬਾਅਦ ਜਿਹੜਾ ਵੀਕਨੈਸ ਦਾ ਹੋਣਾ ਜਾਂ ਕਹਿ ਲਓ ਕਿ ਹੌਲੀ ਹੌਲੀ ਇਹਦੀ ਰਿਕਵਰੀ ਹੁੰਦੀ ਆ, ਤੇ ਇਹਦਾ ਮਤਲਬ ਇਹ ਉਹਦਾ ਪਰੂਫ ਆ ਕਿ ਹੌਲੀ ਹੌਲੀ ਉਸ ਚੀਜ਼ ਦੀ ਰਿਕਵਰੀ ਹੋਣੀ ਜਾਂ ਵੀਕਨੈਸ ਬਹੁਤ ਜ਼ਿਆਦਾ ਹੋਣੀ, ਤੇ ਇਹਦਾ ਆਪਾਂ ਮਤਲਬ ਕੀ ਕਾਰਨ ਹੈਗਾ ਆ ਅਸਲ ਦੇ ਵਿੱਚ? ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਜਿਹੜੀ ਪ੍ਰੋਸੈਸ ਹੈਗਾ ਆ, ਇੱਕ ਤਾਂ ਜਿਹੜੀ ਬੈਕਟੀਰੀਆ ਹੈ ਔਰ ਉਹਨਾਂ ਦੇ ਨਾਲ ਸਾਡੀ ਜਿਹੜੀ ਇਲੈਕਟ੍ਰੋਲਾਈਟਸ ਹੈਗੇ ਆ ਉਹ ਸਾਰੀ ਬੋਡੀ ਦੇ ਵਿੱਚੋਂ ਨਿਕਲ ਜਾਂਦੇ ਹੈਗੇ ਆ, ਕਿਉਂਕਿ ਸਾਡੀ ਬੋਡੀ ਦਾ ਇੱਕ ਸਿਸਟਮ ਹੈ ਉਹਨੂੰ ਇਲੈਕਟ੍ਰੀਕਲ ਸਿਸਟਮ ਕਹਿੰਦੇ ਹੈਗੇ ਆ। ਜਿਹੜਾ ਇਲੈਕਟ੍ਰੀਕਲ ਸਿਸਟਮ ਹੈਗਾ ਉਹ ਸਾਰਾ ਇਲੈਕਟ੍ਰੋਲਾਈਟਸ ਦੇ ਉੱਤੇ ਚੱਲਦਾ ਹੈਗਾ ਆ। ਜਦੋਂ ਇਲੈਕਟ੍ਰੋਲਾਈਟ ਤਾਂ ਉਹਦੇ ਨਾਲ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਅਸੀਂ ਅਨਵੈਲ ਹੈਗੇ ਹਾਂ, ਫਟੀਗਡ ਹੈਗੇ ਹਾਂ, ਮਤਲਬ ਸਾਡੀ ਬੋਡੀ ਸਿਥਲ ਹੋ ਜਾਂਦੀ ਹੈਗੀ ਆ। ਇੱਕ ਤਾਂ ਇਹ ਚੀਜ਼ ਹੈਗੀ ਆ। ਦੂਜੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਆ ਕਿ ਸਾਡੀ ਬੋਡੀ ਦੇ ਵਿੱਚ ਜਿਹੜੇ ਟੋਕਸਿਨਸ ਹੈਗੇ ਆ, ਬੈਕਟੀਰੀਆ ਟੋਕਸਿਨਸ ਹੈ, ਐਂਡੋਟੋਕਸਿਨਸ ਹੈਗੇ ਆ, ਉਹਨਾਂ ਦੇ ਨਾਲ ਸਾਡੇ ਜਿੰਨੀਆਂ ਨਰਵਸ ਹੈਗੀਆਂ ਆ ਉਹ ਵੀਕ ਹੋ ਜਾਂਦੀਆਂ ਹੈਗੀਆਂ ਆ, ਸਾਡੇ ਮਸਲਸ ਵੀਕ ਹੋ ਜਾਂਦੇ ਹੈਗੇ ਆ, ਔਰ ਇਸ ਤਰ੍ਹਾਂ ਦੇ ਨਾਲ ਇਹ ਸਾਰਾ ਜਿਹੜਾ ਪ੍ਰੋਸੈਸ ਹੈਗਾ ਆ ਇਹ ਚੱਲਦਾ ਹੈਗਾ ਆ। ਔਰ ਇਹਨੂੰ ਠੀਕ ਕਰਨ ਦੇ ਲਈ ਸਾਨੂੰ ਜ਼ਿਆਦਾ ਰੈਸਟ ਦੀ ਜ਼ਰੂਰਤ ਹੈਗੀ ਆ ਔਰ ਜ਼ਿਆਦਾ ਸਾਨੂੰ ਪਾਣੀ ਜਿਹੜਾ ਹੈ ਉਹ ਇਹਨਾਂ ਟੋਕਸਿਨਸ ਨੂੰ ਕੱਢਣ ਲਈ ਜ਼ਰੂਰਤ ਹੈਗੀ ਆ, ਤੇ ਉਹਦੇ ਨਾਲ ਇਹ ਠੀਕ ਹੋ ਸਕਦਾ ਹੈ। ਡਾਕਟਰ ਸਾਹਿਬ ਤੁਹਾਡਾ ਕੀ ਸੁਜੈਸ਼ਨ ਆ ਲੋਕਾਂ ਨੂੰ ਕਿ ਤਾਂ ਕਿ ਉਹ ਜਿਹੜੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਨਾ ਦੁਹਰਾਉਣ, ਜਿਹਦੇ ਕਰਕੇ ਜਿਹੜਾ ਇੱਕ ਹੈਲਦੀ ਲਾਈਫ ਸਟਾਈਲ ਆ ਉਹ ਜੀ ਸਕਣ ਤੇ ਆ ਛੋਟੀਆਂ ਛੋਟੀਆਂ ਇਨਫੈਕਸ਼ਨਾਂ ਜਿਹੜੀਆਂ ਆ ਇਹ ਮਤਲਬ ਨਾ ਹੋਣ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਗਰ ਸਾਡੀ ਜਿਹੜੀ ਲਾਈਫ ਸਟਾਈਲ ਹੈਗੀ ਆ ਡਿਸਿਪਲਿਨਡ ਹੈਗੀ ਆ ਤੇ ਉਹਦੇ ਨਾਲ ਸਾਡੀ ਜਿਹੜੀ ਇਮਿਊਨਿਟੀ ਹੈਗੀ ਆ ਉਹ ਸਟਰੋਂਗ ਹੁੰਦੀ ਹੈ। ਕੋਈ ਵੀ ਜਿਹੜੀ ਇਨਫੈਕਸ਼ਨ ਹੈਗੀ ਆ ਇੱਕ ਸਟਰੋਂਗ ਔਰ ਡਿਸਿਪਲਿਨਡ ਇਮਿਊਨ ਸਿਸਟਮ ਦੇ ਅੱਗੇ ਮਤਲਬ
कोई मतलब टिक नहीं सकती। इस करके अगर साड़ी इम्यूनिटी स्ट्रोंग हैगी तो छोटिया मोटिया इन्फेक्शन जड़िया है सानू कुछ नहीं कहदियाँ उन्होंने साढ़े उत्ते कोई असर नहीं होंदा। पर जे साड़ी जड़ी इम्यूनिटी है वो उत्ते सानू मतलब कमजोर है तो छोटी मोटी जी इन्फेक्शन हैगी सानू दब लेना हैगा है। सो इसलिए जी सा लाइफ है वह पूरी तरह डिसिपलिनड होनी चाहिए हैगी आ, साडे खान पीन दे विच साडी बहुत केयर होनी चाहिदी हैगी आ, और साडी जिहड़ी जीवन शैली हैगी आ ओ बड़ी डिसिप्लिनड होनी चाहिदी आ, उहदे विच एक्सरसाइज का बहुत महत्व हैगा आ, उहदे विच स्लीप का बहुत महत्व हैगा आ, उहदे विच साडा खान पीन जो हैगा आ ओ बड़ा न्यूट्रीशियस होना चाहिदा आ, बैलेंस्ड होना चाहिदा आ, उहदे विच सारियां जिहड़े न्यूट्रिएंट्स हैगे आ ओ होने चाहिदे हैगे आ। और इस तरह अगर असीं अपनी जीवन शैली नूं वधिया तरीके नाल रखदे आ तां जिहड़ियां छोटियां मोटियां कोई भी तकलीफां हैगियां जां इनफेक्शनस हैगियां आ उहनां दा साडी बॉडी दे उत्ते कोई असर नहीं हुंदा क्योंकि साडी बॉडी प्रिपेयर हुंदी आ उहनां दा टाकरा करन दे लई और उह सानूं कुछ नहीं कहिंदियां। पर जे साडी इम्यूनिटी बहुत वीक हैगी आ तां जिहड़ियां कोलों दीआं लंघदीआं इनफेक्शनां वी हैगियां आ उह वी सानूं घेर लैंदियां आ और फिर सानूं काफ़ी बीमारियों का सामना करना पैंदा है। सो इसलिए मेरी तो सुजैशन यही है कि सब तो वड्डी चीज़ जिहड़ी हैगी आ सानू अपनी जीवन शैली नू वधिया तरीके दे नाल जिस तरह मैं दस्या हैगा आ उपयोग दे विच लियाउणा चाहीदा हैगा आ, साडी जिहड़ी खुराक हैगी आ उहनू बड़ी निजमत करना चाहीदा हैगा आ, साडी जिहड़ी नींद है उहनू निजमत करना चाहीदा है, और साडी एक्सरसाइज जिहड़ी हैगी आ जां साडी मूविंग मूवमेंट हैगी बड़ा निजमत करना चाहिए हैगा ता कि जिहड़ियां छोटिया मोटिया बीमारियां हैगियां आ वह साडे ते कोई असर ना कर सकन। जी डॉक्टर साहब थैंक यू। और डॉक्टर साहब मैंने दसो जिमें कि रैगूलर आप मिलट्स का ऑलरेडी सारे सुजैसट करते और लोग इन अवेयर भी है और आप हमेशा अपने कैलोरी कंटेंट के इस चीज़ में शामिल करते हैं क्योंकि यदा रीज़न भी हैगा आ कि रैगूलर जरा सा रियल फूड जिन्हों आप कह दें सुपर फूड वो यही हैगा ते विच चाहे फूड पॉइजनिंग आ चाहे कोई भी सानू छोटी तो छोटी इनफेक्शन आ ए मिलट्स आ वो मतलब किन्ने यूजफुल ते कारगर आप ऑलरेडी सारे नू दस्या ही ऑलमोस्ट पता भी हैगा आ, लेकिन अपने लाइफ स्टाइल दे विच इदां दा मतलब की किता जावे कोई इदां दा कोई सुजैशन जेडे कि लोकी नू रैगूलर रख सकन विच गैप ना पान उन्हां नू अपना फूड जेड़ा वो कणक दी रोटी ते चावल ही लगदे आ मतलब वो हफ्ता का खा लूंगे फिर उन्होंने उधरले पासे नु ही रुझान हो जाता है। ये दे विचो बड़ी वधिया गल कीती है क्योंकि जेड़ी साड़ी रूटीन दे विच खुराक है उधे विच सानू कणक और चावल दी एडिक्शन हुई हुई है। ये जेड़ी एडिक्शन हैगी आ ये साड़े कोलों छुटदी नहीं है, पर देखण विच आया है कि साड़ियां सारियां बीमारियां सारियां बीमारियां दे विच जिहड़ी साडी कणक है उहदा बहुत वड्डा योगदान हैगा आ। पहलां तां इह समझिया जांदा सी कि कुछ एक परसेंट लोकां नूं ही कणक दा जिहड़ी है एलर्जी है, पर हुण साइंसदानां ने इह प्रूव कर दित्ता है कि 100% कोई भी आदमी कणक दी एलर्जी तों वांझिया नहीं है। हर एक दे विच थोड़ी बहुती एलर्जी कणक दी हुंदी है क्योंकि जिहड़ी इहदी ग्लैडिन है प्रोटीन है वह साडे शरीर लई माफक नहीं है, और इहदे करके कणक जिहड़ी हैगी आ सारियां बीमारियां दी शुरुआत दे विच हुंदी हैगी आ। सो इस करके लाइफ लोंग दे विच इहदे जिहड़े रिजल्ट्स हैगे आ बहुत भैड़े निकलण वाले हैगे आ, उह मतलब तुसीं पता नहीं किहड़ी स्टेज दे उत्ते इस वेले हैगे आ ते इहदे जिहड़े एलर्जी दे रिजल्ट्स हैगे आ उह अगे तो अगे ज्यादा भयानक हुंदे रहने हैगे आ। सो इसे तरह चावल हैगे आ इन्हां सारे जिन्ने सीरियल्स हैगे आ इह नैगेटिव सीरियल्स हैगे आ इन्हां दी जे वरतों करदे आ तां इहदे नाल सानू बीमारियां तो बिना होर कुछ नहीं मिलना। सो जिहड़े मिलट्स हैगे आ इह इक पॉजिटिव सीरियल हैगे आ, इन सिर्फ इन्हां ने सिर्फ साडी
बीमारी तो ही रखिया नहीं करनी, सानू सगों पॉजिटिव हेल्थ भी देनी हैगी है। सो इसलिए मैं यही रिकमेंड करता हाँ कि अगर असी इन्हां नू अपना रूटीन दे विच मिलट्स नू वरतीए तां असी बहुत सारिया बीमारियां तो बच सकते हैं, ते अपनी सेहत नू भी वधिया कर सकते। जिन्हां नू कोई बीमारी नहीं भी है वह भी अपनी सेहत नू वधिया कर सकते हैं, क्योंकि ये जिहड़ियां सीरियल्स हैगियां इन्हां दे विच पॉजिटिव एनर्जी है और ये सब तो वधिया सीरियल्स हैं। डॉक्टर साहब थैंक यू। डॉक्टर साहब एक क्वेश्चन मेरा होर हैगा इस ना रिगार्डिंग कि जिवें कि कोई पेट दी इनफेक्शन हुंदी आ या सानू कुछ भी लाइक जिवें हुण आपां फूड पॉइजनिंग दी गल कर रहे हां अज, ते इहदे विच जदों आपां डॉक्टर्स कोल भी जांदे आ दवाई दे दिंदे आ या कहिंदे कि तुसी रेस्ट करो या जो भी आप तुसी दस्या उस अकॉर्डिंग, लेकिन उहदे विच की हुंदा है कि उह कहिंदे हल्का खाओ, जिवें कि लोकी की करते हैं ब्रेड भी खाना स्टार्ट कर देंगे उहदे नाल। ब्रेड मतलब ठीक हैगी आ जिवें कि वह भी तो आई थिंक उस उन्हां चीज़ां दी बनी हो जिहड़े आपां अवॉइड करते हैं। ब्रेड जिहड़ी है ब्रेड अजकल एक तो कई एक तो कणक की है पहला तो नंबर यह है कि वह कणक तो बनी हुई हैगी आ। दूजी चीज यह है कि उहदे विच कैमिकल्स पाए हुए हैगे आ, डफिंग जिहड़े मतलब कैमिकल्स हैगे आ वो उहदे विच पाए हुए हैगे आ। तीजा चीज यह हैगी आ कि वह पैकेज्ड हैगी आ, प्रोसैसड हैगी आ, सो इस करके ओनू असी बिलकुल भी रिकमेंड नहीं करते। ठीक है, तो ज्यादा जिहड़ी ब्रेड हैगी आ वो बहुत नुकसानदेह भी है। डॉक्टर साहब तुसीं खुद देखियो ना मोस्ट ऑफ एक्चुअली यही हुंदा है कि जदों भी स्टमक दी प्रॉब्लम आई या कोई वॉमिट आई या कोई लूज मोशन आ रही है तकलीफां, ते पेरेंट्स की करते हैगे ओह कहिंदे ठीक है रोटी ना खाओ ते खिचड़ी बच्चा ज्यादा खांदे नहीं या खुद भी नहीं कह लो पेरेंट्स खिचड़ी इन्ना खांदे, ओह कहिंदे कि ठीक है ब्रेड ले आओ ब्रेड खा लैणी, ते बट ओह जिहड़ी आ हांजी ते ओहदा नुकसान जिहड़ा आई थिंक उन्ना ही आ जिन्ना आपां बाकी चीजां हांजी छड्डदे हां। ਅੱਜ ਦੇ ਸੈਸ਼ਨ ਚ ਵਿਜ਼ਿਟ ਕੀਤੇ ਆ ਤੇ ਜਿਹੜੇ ਨਹੀਂ ਕੀਤੇ ਆਪਾਂ ਉਹਨਾਂ ਨੂੰ ਰਿਕਾਰਡਿੰਗ ਦੀ ਹੈਲਪ ਨਾਲ ਇਹਨੂੰ ਯੂਜ਼ਫੁਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਮੇਰੇ ਹਿਸਾਬ ਨਾਲ ਹੈ ਨਹੀਂ ਡਾਕਟਰ ਸਾਹਿਬ ਕਿਸੇ ਦਾ ਕੁਐਸਚਨ, ਤੇ ਆਪਾਂ ਫਿਰ ਆਪਣਾ ਸੈਸ਼ਨ ਜਿਹੜਾ ਸਟਾਪ ਕਰਦੇ ਹਾਂ। ਥੈਂਕ ਯੂ ਵੈਰੀ ਮਚ ਡਾਕਟਰ ਸਾਹਿਬ, ਸ਼ੁਕਰੀਆ ਜੀ। ਥੈਂਕ ਯੂ ਟੂ ਆਲ ਆਫ ਯੂ ਟੂ ਜੁਆਇਨ ਅਸ, ਤੇ ਹਮੇਸ਼ਾ ਦੀ ਤਰ੍ਹਾਂ ਜਿਵੇਂ ਤੁਹਾਨੂੰ ਲਿੰਕ ਸੈਂਡ ਕੀਤੇ ਜਾਂਦੇ ਆ ਗਰੁੱਪਸ ਦੇ ਵਿੱਚ ਸੋਸ਼ਲ ਮੀਡੀਆ ਤੇ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਜਿਹੜੀ ਆ ਆਪਣੇ ਰਿਗਾਰਡਿੰਗ ਇਨਫੈਕਸ਼ਨ ਵਾਇਰਸ ਦੇ ਰਿਗਾਰਡਿੰਗ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲ ਸਕੇ। ਤੇ ਕਿਉਂਕਿ ਬਹੁਤ ਹੀ ਇੰਪੋਰਟੈਂਟ ਵਕਤ ਕੱਢਦੇ ਹੈਗੇ ਆ ਡਾਕਟਰ ਸਾਹਿਬ, ਕੋਈ ਵੀ ਜਿਹੜੇ ਅਗਰ ਤੁਸੀਂ ਦੇਖਿਆ ਜਾਵੇ ਤਾਂ ਕੋਈ ਵੀ ਡਾਕਟਰਸ ਇੰਨਾ ਟਾਈਮ ਕੱਢ ਕੇ ਤੁਹਾਡੀ ਬਾਡੀ ਦੇ ਰਿਗਾਰਡਿੰਗ ਇੰਨੀ ਇਨਫੋਰਮੇਸ਼ਨ ਨਹੀਂ ਸ਼ੇਅਰ ਕਰਦੇ, ਤੇ ਹੋਪ ਤੁਸੀਂ ਸਾਰੇ ਇਸ ਚੀਜ਼ ਨੂੰ ਸਹੀ ਤਰੀਕੇ ਨਾਲ ਸਮਝਦੇ ਆ। ਤੇ ਸਾਰਿਆਂ ਦਾ ਵਕਤ ਕੀਮਤੀ ਆ, ਲੇਕਿਨ ਸਾਨੂੰ ਆਪਣੇ ਵਾਸਤੇ ਟਾਈਮ ਜ਼ਰੂਰ ਕੱਢਣਾ ਚਾਹੀਦਾ ਆ, ਤੇ ਅੱਜ ਵੀ ਆਪਾਂ ਇੱਥੇ ਸਟਾਪ ਕਰਦੇ ਹਾਂ। ਥੈਂਕ ਯੂ ਵੈਰੀ ਮਚ ਟੂ ਆਲ ਆਫ ਯੂ, ਗੁੱਡ ਈਵਨਿੰਗ ਡਾਕਟਰ ਸਾਹਿਬ, ਗੁੱਡ ਈਵਨਿੰਗ ਟੂ ਆਲ ਆਫ ਯੂ, ਥੈਂਕ ਯੂ।